ਅੱਜ ਆਪਾਂ ਗੱਲ ਕਰਦੇ ਹਾਂ ਇੱਕ ਨਵੀਂ ਡਿਵੈਲਪ ਹੋ ਰਹੀ ਸਪੇਸ ਰੋਕੇਟ ਨੂੰ ਲਾਂਚ ਕਰਨ ਦੀ ਤਕਨੀਕ ਬਾਰੇ। ਹੁਣ ਤੱਕ ਰੋਕੇਟਸ ਨੂੰ ਇੰਜਨ ਦੁਆਰਾ, ਵੱਡੇ ਵੱਡੇ ਇੰਜਨ ਦੁਆਰਾ ਫਿਊਲ ਦੀ ਤਰ੍ਹਾਂ ਲਾਂਚ ਕੀਤਾ ਜਾ ਰਿਹਾ ਸੀ, ਪਰ ਨਾਸਾ ਨੇ ਹੁਣ ਇੱਕ ਨਵੀਂ ਕੰਪਨੀ ਸਪਿਨ ਲਾਂਚ ਨਾਲ ਐਗਰੀਮੈਂਟ ਕੀਤਾ ਹੈ। ਇਸ ਕੰਪਨੀ ਦੇ ਵਿੱਚ ਰੋਕੇਟ ਨੂੰ ਹਾਈਪਰਸੋਨਿਕ ਸਪੀਡ ਦੇ ਉੱਪਰ ਘੁਮਾਇਆ ਜਾਂਦਾ ਹੈ ਡਿਸਕ ਦੀ ਤਰ੍ਹਾਂ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਅਤੇ ਪੂਰੀ ਸਪੀਡ ਤੋਂ ਬਾਅਦ ਇੱਕ ਸਪੀਡ ਗੇਨ ਕਰਨ ਤੋਂ ਬਾਅਦ ਉਸਨੂੰ ਲਾਂਚ ਕਰ ਦਿੱਤਾ ਜਾਂਦਾ ਹੈ ਡਿਸਕ ਦੀ ਤਰ੍ਹਾਂ, ਜਿੱਦਾਂ ਆਪਾਂ ਡਿਸਕਸ ਥਰੋ ਕਰਦੇ ਹਾਂ ਲਾਂਚ ਕਰ ਦਿੱਤਾ ਜਾਂਦਾ ਹੈ। ਅਤੇ ਇਹ ਲਾਂਚ ਹੋਣ ਤੋਂ ਬਾਅਦ ਇੱਕ ਹਾਈਟ ਉੱਪਰ ਪਹੁੰਚ ਕੇ ਇੰਜਨ ਦੀ ਮਦਦ ਨਾਲ ਇਹ ਅੱਗੇ ਸਪੇਸ ਵੱਲ ਨੂੰ ਵਧਣਾ ਸਟਾਰਟ ਕਰਦਾ ਹੈ। ਅਗਰ ਇਹ ਟੈਕਨੋਲੋਜੀ ਲਾਂਚ ਹੁੰਦੀ ਹੈ ਤਾਂ ਰੋਕਟ ਲਾਂਚ ਦਾ ਕਾਫੀ ਜ਼ਿਆਦਾ ਖਰਚਾ ਘੱਟ ਜਾਵੇਗਾ ਅਤੇ ਰੋਕਟਸ ਦਾ ਯੂਜ਼ ਕਰਨਾ ਕਾਫੀ ਜ਼ਿਆਦਾ ਹੱਦ ਤੱਕ ਪੋਸੀਬਲ ਅਤੇ ਕਿਫਾਇਤੀ ਹੋ ਜਾਵੇਗਾ।